8 ਨਵੰਬਰ 1895 ਨੂੰ ਵਿਗਿਆਨੀ ਵਿਲਹੈਲਮ ਕਨਰਡ ਰੌਂਟਜਨ ਨੇ ਅਣਜਾਣਪੁਣੇ ਵਿੱਚ ਐਕਸਰੇ ਦੀ ਖੋਜ ਕਰ ਦਿੱਤੀ ਸੀ। ਉਹ ਆਪਣੀ ਪ੍ਰਯੋਗਸ਼ਾਲਾ ਵਿੱਚ ਕੈਥੋਡ ਕਿਰਨਾਂ ਨੂੰ ਗਲਾਸ ਦੇ ਆਰ-ਪਾਰ ਲਿਜਾਣ ਲਈ ਪ੍ਰਯੋਗ ਕਰ ਰਹੇ ਸਨ। ਇਸੇ ਦੌਰਾਨ ਰੌਂਟਜਨ ਨੇ ਦੇਖਿਆ ਕਿ ਕੋਲ ਰੱਖੀ ਇੱਕ ਰਸਾਇਣਿਕ ਪੱਟੀ ਤੇ ਚਮਕ ਆ ਗਈ ਹੈ। ਇਸ ਖੋਜ ਨੂੰ ਵਿਗਿਆਨ ਦੀ ਦੁਨੀਆ ਵਿੱਚ ਚਮਤਕਾਰ ਦੱਸਿਆ ਗਿਆ। ਰੌਂਟਜਨ ਨੇ ਇਸ ਦਾ ਨਾਂ ਐਕਸਰੇ ਰੱਖਿਆ। ਇਹਨਾਂ ਕਿਰਨਾਂ ਸੰਬੰਧੀ ਹੋਰ ਜ਼ਿਆਦਾ ਜਾਣਕਾਰੀ ਇਕੱਠੀ ਕਰਨ ਲਈ ਉਹਨਾਂ ਨੇ ਕਈ ਪ੍ਰਯੋਗ ਕੀਤੇ। ਇਸ ਦੇ ਪ੍ਰਯੋਗਾਂ ਨਾਲ ਹੱਡੀਆਂ ਦੀਆਂ ਤਸਵੀਰਾਂ ਲੈਣਾ ਸੰਭਵ ਹੋ ਸਕਿਆ। ਇਸ ਵਜ੍ਹਾ ਕਰਕੇ ਐਕਸਰੇ ਮੈਡੀਕਲ ਦੇ ਖੇਤਰ ਵਿੱਚ ਮਹੱਤਵਪੂਰਨ ਖੋਜ ਬਣ ਗਿਆ। ਇਸ ਦੀ ਮਦਦ ਨਾਲ ਡਾਕਟਰ ਬਿਨਾਂ ਆਪਰੇਸ਼ਨ ਦੇ ਸਰੀਰ ਦੇ ਅੰਦਰ ਝਾਕ ਸਕਦਾ ਹੈ। ਐਕਸਰੇ ਨੂੰ ਸਭ ਤੋਂ ਪਹਿਲਾਂ 1897 ਵਿੱਚ ਬਾਲਕਨ ਵਾਰ ਦੌਰਾਨ ਵਰਤੋਂ ਵਿੱਚ ਲਿਆਂਦਾ ਗਿਆ ਸੀ। ਜ਼ਖਮੀ ਫੌਜੀਆਂ ਦੇ ਸਰੀਰ ਵਿੱਚ ਵੱਜੀਆਂ ਗੋਲੀਆਂ ਤੇ ਟੁੱਟੀਆਂ ਹੱਡੀਆਂ ਨੂੰ ਦੇਖਣ ਲਈ ਇਸ ਖੋਜ ਲਈ ਵਿਲਹੈਲਮ ਕਨਰਡ ਰੌਂਟਜਨ ਨੂੰ ਕਈ ਅਵਾਰਡ ਵੀ ਮਿਲੇ। ਉਹਨਾਂ ਵਿੱਚੋਂ ਇੱਕ ਸੀ 1901 ਵਿੱਚ ਮਿਲਿਆ ਭੌਤਿਕੀ ਦਾ ਪਹਿਲਾ ਨੋਬਲ ਪੁਰਸਕਾਰ। ਇਹ ਵਿਲਹੈਲਮ ਕਨਰਡ ਰੌਂਟਜਨ ਦੀ ਖੁੱਲ੍ਹਦਿਲੀ ਸੀ ਕਿ ਉਹਨਾਂ ਨੇ ਆਪਣੀ ਖੋਜ ਨੂੰ ਪੇਟੈਂਟ ਨਹੀਂ ਸੀ ਕਰਵਾਇਆ।